जल्दी जल्दी ਤੁਹਾਨੂੰ ਦੱਸਣਾ ਰਹਿ ਗਿਆ ਕਿ ਇਹ ਵਿਆਹ ਕਿਹਨਾਂ ਦਾ ਹੈ। ਇਹਨਾਂ ਦੇ ਬ੍ਰਦਰ ਦੀ ਮੈਰਿਜ ਹੈ ਅੱਜ। ਬੜੀ ਬਿਊਟੀਫੁਲ ਲੱਗ ਰਹੀ ਹੈ। ਹੋਰ ਵੀਰੇ ਕਿਵੇਂ ਹੋ? ਠੀਕ ਹੈ ਜੀ, ਵਧੀਆ। ਚੱਲ ਦੇਖਦਾ ਮੈਂ ਕੀ ਕਰਕੇ ਆਇਆ ਤੂੰ ਵਲੌਗ 'ਚ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਵੈਲਕਮ ਬੈਕ ਟੂ ਮਾਈ YouTube ਚੈਨਲ। ਤੇ ਮੈਂ ਤੁਹਾਡਾ ਆਪਣਾ ਗੁਰਕਿਰਤ ਗਿਆ ਵੀ ਵੀਰੇ ਦਾ ਬ੍ਰਦਰ। ਤੇ ਅੱਜ ਆਪਾਂ ਚੱਲੇ ਆਂ ਜੀ ਮੈਰਿਜ ਤੇ ਆਪਣੀ ਗੱਡੀ ਹੋਣੀ ਆ ਅੱਜ ਡੈਕੋਰੇਟ। ਉਹ ਦੇਖੋ ਉਹ ਖੜੀ ਆ, ਜੋ ਡੈਕੋਰੇਟ ਹੋਊਗੀ ਪੱਕਾ ਦਿਖਾਊਂਗਾ। ਤੇ ਬਣੇ ਰਹੋ ਵਲੌਗ ਦੇ ਨਾਲ, ਆਪਾਂ ਮਿਲਦੇ ਹਾਂ। ਸੋ ਗਾਇਸ ਪਾਪਾ, ਹੋਰ ਪਾਪਾ ਜੀ ਕਿਵੇਂ ਹੋ? ਠੀਕ ਹੈ। ਜੋ ਹੁਣ ਆਪਾਂ ਜਾ ਰਹੇ ਹਾਂ ਡੈਕੋਰੇਟ ਵਾਲੇ ਬਾਈ ਕੋਲ, ਜਿਹੜਾ ਡੈਕੋਰੇਸ਼ਨ ਕਰਦਾ ਗੱਡੀਆਂ ਦੀ। ਆਹ ਦੇਖੋ ਇੱਥੇ ਉਹ ਲੱਗ ਗਿਆ ਤੇ ਉਹ ਛੱਤ ਲੱਗਣੀ ਆ। ਇਹ ਵੀ ਚੁੰਨੀ ਜੀ ਹੁੰਦੀ ਹੈ ਜਿਹੜੀ। ਆਪਾਂ ਤੁਹਾਨੂੰ ਬਾਅਦ ਚ ਦਿਖਾਉਂਦੇ ਹਾਂ ਕਿ ਗੱਡੀ ਦੀ ਲੁੱਕ ਕਿਵੇਂ ਦੀ ਲੱਗਦੀ ਹੈ, ਠੀਕ ਹੈ। ਬੜੀ ਬਿਊਟੀਫੁਲ ਲੱਗ ਰਹੀ ਹੈ, ਆਈ ਮੀਨ ਬਿਊਟੀਫੁਲ। ਇਹ ਦੇਖੋ ਗਾਇਸ ਐਦਾਂ ਦੀ ਲੱਗ ਰਹੀ ਆ ਹੁਣ। ਆਹ ਦੇਖੋ ਜੀ, ਆਹ ਵੀਰੇ ਦੀ ਇਸ ਕਾ ਜੀ ਠੀਕ ਹੈ, ਵਧੀਆ ਹੀ ਵਧੀਆ। ਨਾ ਆਇਆ ਨਹੀਂ ਕਿ ਆਪਾਂ ਬਾਹਰ ਹੈਗਾ ਤੇ ਫਿਰ ਬਾਹਰ। ਹਾਂਜੀ ਗਾਇਸ ਤਾਂ ਆਪਾਂ ਪਹੁੰਚ ਚੁੱਕੇ ਹਾਂ। 37 ਦਾ ਪਹੁੰਚੇ ਨਹੀਂ ਮੀਨਸ 38 ਸੈਕਟਰ ਪਹੁੰਚ ਚੁੱਕੇ ਹਾਂ ਤੇ ਆਪਾਂ 30 ਸੈਕਟਰ 38 'ਚ ਜਾਣਾ ਵਾ। ਤੇ ਦੇਖੋ ਫਿਰ ਆਹ ਵੀਰਾ ਬੈਠਾ ਅੱਗੇ। ਹੋਰ ਵੀਰੇ ਕਿਵੇਂ ਹੋ? ਠੀਕ ਹੈ ਜੀ, ਵਧੀਆ। ਜਾ ਰਹੇ ਹਾਂ ਆਪਾਂ ਬਰਾਤ ਲੈ ਕੇ। ਹਾਂਜੀ ਆ ਪਿੱਛੇ ਭੂਆ ਜੀ ਬੈਠੇ ਆ। ਚੱਲੇ ਆ ਵਿਆਹ ਆਪਾਂ ਹੁਣ ਆਪਣੇ ਭਰਾ ਨੂੰ। ਸੋ ਗਾਇਸ ਅੱਗੇ ਮਿਲਦੇ ਆ ਆਨੰਦ ਕਾਰਜ ਤੇ। ਗੁਰੂ ਨਾਨਕ ਦੀ ਵਡਿਆਈ ਹੈ ਕਰ ਬਈ। ਆਪਾਂ ਨੂੰ ਗੁਰਦੁਆਰਾ ਉਹ ਫਿਰ ਗੁਰਦੁਆਰਾ ਤਾਂ ਇਹ ਵੀ ਪੈਂਦਾ ਹੈ। ਸੋ ਗਾਇਸ ਆਪਾਂ ਪਹੁੰਚ ਚੁੱਕੇ ਹਾਂ ਰਵਿਦਾਸ ਗੁਰਦੁਆਰਾ ਸਾਹਿਬ ਤੇ ਲੱਗੀ ਆ ਗੱਡੀ। ਸੱਚੀ ਸੱਚੀ ਦੱਸੋ ਕਿ ਤੁਸੀਂ ਵਲੌਗ ਇੰਜੋਏ ਕਰ ਰਹੇ ਹੋ ਨਾ? ਜੇ ਕਰ ਰਹੇ ਹੋ ਲਾਈਕ ਸ਼ੇਅਰ ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ ਯਾਰ। ਸੋ ਗਾਇਸ ਆਪਾਂ ਚੱਲੇ ਆਂ। ਸੋ ਗਾਇਸ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ। ਇੱਥੇ ਲਾਵਾਂ ਫੇਰੇ ਪਾਉਣੇ ਆ ਤੇ ਆਪਾਂ ਦੇਖ ਰਹੇ ਹਾਂ। ਸੋ ਗਾਇਜ਼ ਜਲਦੀ ਜਲਦੀ ਤੁਹਾਨੂੰ ਦੱਸਣਾ ਰਹਿ ਗਿਆ ਕਿ ਇਹ ਵਿਆਹ ਕਿਹਨਾਂ ਦਾ ਹੈ, ਮੈਰਿਜ। ਤੇ ਸਾਡੀ ਸ਼ੌਪ ਤੇ ਇੱਕ ਅੰਕਲ ਲੱਗੇ ਆ, ਉਹਨਾਂ ਦੇ ਬ੍ਰਦਰ ਦੀ ਮੈਰਿਜ ਹੈ। ਤੇ ਮੈਂ ਤੇ ਪਾਪਾ ਆਏ ਹੋਏ ਆ, ਮੰਮੀ ਤੇ ਵੀਰਾ ਘਰੇ ਆ। ਤੇ ਹੁਣ ਦੇਖੋ ਫਿਰ ਅੱਗੇ ਵਲੌਗ 'ਚ ਕੀ ਬਣਦਾ। ਸੋ ਗਾਇਜ਼ ਇੰਜੋਏ ਕਰ ਰਹੇ ਆ। ਅਸਲੀਲ ਅੰਕਲ ਉਹਨਾਂ ਦੇ ਪਾਪਾ ਇੰਜੋਏ ਕਰ ਰਹੇ ਆ। ਉਹਨਾਂ ਦੇ ਵਿੱਚ ਲਿਆ ਆ ਜਾ ਕੇ ਖੜੇ ਨਾ। ਸੋ ਗਾਇਸ ਆਪਾਂ ਖਾ ਪੀ ਲਿਆ ਸਾਰਾ ਕੁਝ। ਥੋੜੀ ਦੇਰ ਤੱਕ ਜਾਣਾ ਘਰੇ। ਸੋ ਗਾਇਸ ਆਪਾਂ ਨੀਚੇ ਆ ਚੁੱਕੇ ਆ। ਉੱਪਰ ਤਾਂ ਬਹੁਤ ਦਿਮਾਗ ਖਰਾਬ ਹੋ ਰਿਹਾ, ਹੈਡੇਕ ਹੋ ਰਿਹਾ। ਅੰਕਲ ਵੀ ਆਏ ਆ ਮੇਰੇ ਨਾਲ ਨੀਚੇ। ਇਹਨਾਂ ਦੇ ਬ੍ਰਦਰ ਦੀ ਮੈਰਿਜ ਹੈ ਅੱਜ। ਦੇਖੋ ਫਿਰ ਇੰਜੋਏ ਕਰੋ। ਸੋ ਗਾਇਸ ਇਹ ਵਧਾਈ ਹੋ ਰਹੀ ਹੈ।
ਇੰਜੋਏ ਕਰੋ। ਤੁਸੀਂ ਪਿੱਛੇ ਬਹਿਣੇ ਮੈਂ ਅੱਗੇ ਬਹਿਣੇ ਸੋ ਗਾਇਸ ਆਪਾਂ ਆ ਚੁੱਕੇ ਹਾਂ ਹੁਣ ਕਿੱਥੇ ਆਏ ਆਪਾਂ 30 ਸੈਕਟਰ। ਤਾਂ ਦੇਖੋ ਮੇਰਾ ਇਹ ਦੀਦੀ ਉਧਰ ਭੂਆ ਜੀ ਬੈਠੇ ਆ। ਹੁਣ ਆਪਾਂ ਜਾ ਰਹੇ ਹਾਂ ਆਪਣੇ ਘਰੇ ਤੇ ਫਿਰ ਦੇਖੋ ਸੋ ਗਾਇਸ ਆਪਣੀ ਗੱਡੀ ਲੰਚ ਕਰ ਰਹੀ ਹੈ ਹੁਣ। ਇੱਧਰ ਬ੍ਰਸ਼ ਕਰ ਰਹੀ ਹੈ, ਇੱਧਰ ਲੰਚ। ਚੱਲ ਦੇਖਦਾ ਮੈਂ ਕੀ ਕਰਕੇ ਆਇਆ ਤੂੰ ਵਲੌਗ 'ਚ। ਬਾਕੀ ਤੁਹਾਨੂੰ ਮੈਂ ਕਹਿ ਰਿਹਾ ਗਾਇਸ, ਦੇਖਦੇ ਹਾਂ, ਚੈੱਕ ਕਰਦੇ ਹਾਂ, ਨਾਲੇ ਐਡਿਟ ਵਗੈਰਾ ਹੋਊਗਾ। ਬਾਕੀ ਮੈਂ ਵੀ ਥੱਕਿਆ ਪਿਆ, ਦੌਂ ਸਾਹਿਬ ਜਾ ਕੇ ਆਏ ਹਾਂ, VR ਪੰਜਾਬ ਜਾ ਕੇ ਆਏ ਹਾਂ। ਬਾਕੀ ਮੈਂ ਵੀ ਥੱਕਿਆ ਪਿਆ। ਚਲੋ ਫਿਰ ਕਰ ਦਿਓ ਲਾਈਕ ਸ਼ੇਅਰ ਕਮੈਂਟ, ਚੈਨਲ ਸਬਸਕ੍ਰਾਈਬ। ਓਕੇ।